ਗੁਰਦੁਆਰਾ ਸਿੰਘ ਸਭਾ ਗੁਰੂ ਘਰ ਕ੍ਰਾਈਸਟਚਰਚ ਨਿਊਜ਼ੀਲੈਂਡ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ ਜੀ ਇੱਥੇ ਕ੍ਰਾਈਸਟਚਰਚ ਗੁਰੂ ਘਰ ਦੇ ਵਿੱਚ ਆਏ ਹੋਏ ਆਪਾਂ, ਗੁਰਦੁਆਰਾ ਸਿੰਘ ਸਭਾ ਕ੍ਰਾਈਸਟਚਰਚ ਨਿਊਜ਼ੀਲੈਂਡ। ਤੇ ਇੱਥੋਂ ਹੈਗੀ ਐਂਟਰੀ ਗੁਰੂ ਘਰ ਦੀ, ਆਹ ਵਾਲੇ ਸਾਈਡ ਤੋਂ ਇੱਥੋਂ ਐਂਟਰ ਕਰਦੇ ਹਾਂ। ਇੱਥੇ ਆਪਣਾ ਹੱਥ ਵਗੈਰਾ ਧੋ ਕੇ ਪ੍ਰੇਅਰ ਹਾਲ, ਸੋ ਇੱਥੇ ਅੱਜ ਦਾ ਹੁਕਮਨਾਮਾ ਹੈਗਾ, ਜੁਗੋ ਜੁਗ ਅਟਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ। ਰਾਮਕਲੀ ਮਹਲਾ ਤੀਜਾ। ਭਗਤ ਖਜ਼ਾਨਾ ਗੁਰਮੁਖ ਜਤ, ਸਤਿਗੁਰੂ ਬੁਝ ਬਜਾਏ, ਸੰਤਮ ਗੁਰਮੁਖ ਦੇ ਵਡਿਆਈ। ਇੱਥੋਂ ਦਰਬਾਰ ਸਾਹਿਬ ਦੀ ਇੱਥੇ ਐਂਟਰੀ ਆ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਦਰਬਾਰ ਸਾਹਿਬ ਤੋਂ ਬਾਹਰ ਆ ਕੇ ਆਪਾਂ ਇੱਧਰਲੇ ਪਾਸੇ ਕਿਚਨ ਵੱਲ ਦਿਖਾ ਦਿੰਦੇ ਆਪ ਜੀ ਨੂੰ। ਆਹ ਵਾਲਾ ਜਿਹੜਾ ਸਾਹਮਣੇ ਘਰ ਲੱਗਦਾ ਵੀ ਮੈਨੂੰ ਲੱਗਦਾ ਗੁਰੂ ਘਰ ਦਾ ਹੀ ਆ। ਸੋ ਇੱਧਰਲੇ ਪਾਸੇ ਵੈਨ ਖੜੀ ਆ, ਗੁਰਦੁਆਰਾ ਸਿੰਘ ਸਭਾ ਕ੍ਰਾਈਸਟਚਰਚ ਨਿਊਜ਼ੀਲੈਂਡ ਸਿੱਖ ਸੁਸਾਇਟੀ ਆਫ। ਇੱਧਰ ਮਿਲਦਾ ਕੁਕਿੰਗ ਵਗੈਰਾ ਬਾਹਰ ਹੀ ਕਰਦੇ ਆ ਇੱਥੇ। ਵਾਹਿਗੁਰੂ ਸੱਚੇ ਪਾਤਸ਼ਾਹ। ਆਹ ਹੈਗਾ ਇੱਥੇ ਦਾ ਲੰਗਰ ਹਾਲ ਤੇ ਆਹ ਹੈਗਾ ਇੱਥੇ ਕਿਚਨ ਹਾਲ, ਕਿਚਨ ਰਸੋਈ ਵਗੈਰਾ ਜਿੱਥੇ ਫੂਡ ਵਗੈਰਾ ਬਣਾਉਂਦੇ ਆ। ਭਾਰਤ ਦੇ ਅੰਗਰੇਜ਼ ਹਕੂਮਤ ਨੇ ਗੁਰੂ ਕੇ ਬਾਗ ਦੇ ਮੋਰਚੇ ਦੌਰਾਨ ਸੈਂਕੜੇ ਸਿੰਘ ਗ੍ਰਿਫਤਾਰ ਕਰ ਲਏ ਸਨ। ਇਹਨਾਂ ਸਿੰਘਾਂ ਨੂੰ ਕਈ ਦਿਨ ਭੁੱਖਿਆਂ ਰੱਖ ਕੇ ਜਦੋਂ ਅਟਕ ਜੇਲ੍ਹ ਵਿੱਚ ਬੰਦ ਕਰਨ ਲਈ ਰੇਲ ਰਾਹੀਂ ਲਿਜਾਇਆ ਜਾ ਰਿਹਾ ਸੀ, ਉਦੋਂ ਪੰਜਾ ਸਾਹਿਬ ਦੇ ਸਿੱਖ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਛਕਾਉਂਦੇ ਖਾਤਰ ਰੇਲ ਗੱਡੀ ਰੋਕਣ ਲਈ ਰੇਲ ਪਟੜੀ 'ਤੇ ਬੈਠ ਗਏ। ਭਾਈ ਪ੍ਰਤਾਪ ਸਿੰਘ ਜੀ ਅਤੇ ਭਾਈ ਕਰਮ ਸਿੰਘ ਜੀ ਰੇਲ ਗੱਡੀ ਹੇਠ ਆ ਕੇ ਸ਼ਹੀਦ ਹੋ ਗਏ ਸਨ। ਰੇਲ ਗੱਡੀ ਰੋਕਣ ਉਪਰੰਤ ਉਸ ਵਿੱਚ ਗ੍ਰਿਫਤਾਰ ਸਿੱਖਾਂ ਨੂੰ ਸੰਗਤਾਂ ਵੱਲੋਂ ਲੰਗਰ ਛਕਾਇਆ ਗਿਆ ਅਤੇ ਇਸ ਤੋਂ ਬਾਅਦ ਹੀ ਉਸ ਨੂੰ ਰਵਾਨਾ ਹੋਣ ਦਿੱਤਾ ਗਿਆ ਸੀ। ਬ੍ਰਿਟਿਸ਼ ਰੂਲ ਆਫ ਇੰਡੀਆ ਕੈਪਚਰ 106 ਡਿਊਰਿੰਗ ਦਾ ਪ੍ਰੋਸੈਸ਼ਨ ਐਟ ਗੁਰੂ ਕੇ ਬਾਗ ਵੈਨ ਦੇ ਸਿੱਖਸ ਵੇਅਰ ਸੈਂਡਿੰਗ ਟੂ ਅਟੈਕ ਜੇਲ ਬਾਈ ਕੀਪਿੰਗ them hungry for many days. Then the Sikhs of Punjab Sahib sat on the rail for offering the prasad. Bhai Pratap Singh ji and Bhai Karam Singh ji got martyrdom by coming under the rail. After halting the rail, the rest Sikhs were offered langar and afterward they were let go. ਸੋ ਆਪਣੀ ਜਿਹੜੀ ਸਿੱਖੀ ਇਤਿਹਾਸ ਦਾ ਇੱਥੇ ਜੋ ਵੀ ਹੈਗਾ ਇੱਥੇ ਸਾਰਾ ਲਾਇਆ ਹੋਇਆ ਆ ਲਿਖ ਕੇ ਪ੍ਰੋਪਰ। ਸਰਦਾਰ ਹਰੀ ਸਿੰਘ ਨਲੂਆ ਆਹ ਉਹ ਸ਼ਖਸ ਆ। ਅਤੇ ਇੱਥੇ ਆਪਣੇ ਵਾਹਿਗੁਰੂ ਜੱਸਾ ਸਿੰਘ ਆਲੂਵਾਲੀਆ, ਮਹਾਰਾਜਾ ਦਲੀਪ ਸਿੰਘ ਸ਼ੇਰੇ ਪੰਜਾਬ ਦੇ ਲਾਸਟ ਜਿਹੜੇ ਵਾਰਸ ਸੀਗੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ, ਭਾਈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਗੁਰੂ ਗੋਬਿੰਦ ਸਿੰਘ ਜੀ ਅਤੇ ਆਹ ਗੁਰੂ ਗੋਬਿੰਦ ਸਿੰਘ ਜੀ ਮਾਛੂਵਾੜਾ ਉੱਚ ਪੀਰ ਦੇ ਸਾਹਿਬਜ਼ਾਦੇ ਜੋਰਾਵਰ ਅਤੇ ਫਤਿਹ ਸਿੰਘ ਜੀ ਛੋਟੇ ਸਾਹਿਬਜ਼ਾਦੇ, ਜੀਤ ਅਤੇ ਜੁਝਾਰ। ਆਹ ਬਦਾਵਾ ਸੀ ਜਿਹੜਾ ਫਾੜਿਆ ਸੀਗਾ ਮੁਕਤਸਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ। ਭਾਈ ਮਣੀ ਸਿੰਘ ਜੀ ਬੰਦ ਕੱਟੇ ਆਰਿਆਂ ਨਾਲ ਚਰਾਏ ਗਏ, ਚਰਖਿਆਂ 'ਤੇ ਚੜ੍ਹੇ ਗਏ। ਗੁਰੂ ਅਰਜਨ ਦੇਵ ਜੀ ਦੇ ਚੌਥੇ ਪਾਤਸ਼ਾਹ ਸ਼੍ਰੀ ਰਾਮਦਾਸ ਜੀ ਦੇ ਘਰ ਬੀਬੀ ਭਾਣੀ ਜੀ ਕੁੱਖੋਂ। ਵਾਹਿਗੁਰੂ ਸੱਚੇ ਪਾਤਸ਼ਾਹ। ਸੋ ਗੁਰੂ ਘਰ ਦੇ ਵਿੱਚ ਚਾਹ ਦਾ
ਦਾਲ ਤਿਆਰ ਆ, ਚਾਹ ਲੱਗਣ ਲੱਗੀ ਆ ਤੇ ਚਾਹ ਪੀਂਦੇ ਆ ਹੁਣ। ਚਾਹ ਪੀ ਕੇ ਫਿਰ ਆਪਾਂ ਇੱਥੋਂ ਗਾਹਾਂ ਅੱਗੇ ਨੂੰ ਰਵਾਨਗੀ ਕਰਾਂਗੇ। ਸੋ ਭਾਜੀ ਹੁਣੀ ਸੀਗੇ। ਭਾਜੀ ਕਿਹੜਾ ਆਪਣਾ ਆਸਾਮ ਤੋਂ ਕਿੱਥੋਂ ਆ ਜੀ? ਗੁਆਟੀ। ਗੁਹਾਟੀ ਸਿੱਲੀਗੁੜੀ ਤੋਂ ਆ ਭਾਜੀ ਹੁਣੀ। ਤੇ ਉੱਥੇ ਕੋਈ ਪਿੰਡ ਵਗੈਰਾ ਹੈ ਕਿ ਕਸਬਾ ਕੋਈ? ਨਾ। ਅੱਛਾ, ਕਿੱਥੋਂ? ਬਟਾਲਾ? ਹਾਂਜੀ ਭਾਜੀ ਹੁਣੀ ਹੈਗੇ ਬਟਾਲੇ ਤੋਂ। ਕਿੰਨਾ ਕੁ ਟਾਈਮ ਹੋ ਗਿਆ ਭਾਜੀ ਇੱਥੇ ਕ੍ਰਾਈਸਟਚਰਚ? ਮੈਨੂੰ ਇੱਥੇ ਮੈਂ ਜ਼ਿਆਦਾ ਇੱਧਰ ਹੀ ਰਿਹਾ, ਮੈਂ ਉੱਧਰ ਨਹੀਂ ਗਿਆ 9 ਸਾਲ। ਹਾਂਜੀ। ਅੱਛਾ ਅੱਛਾ ਅੱਛਾ। ਕਿੰਨਾ ਕੁ ਟਾਈਮ? ਕਾਫੀ ਲੱਗ 5-6 ਸਾਲ ਹੋ ਗਏ। 5-6 ਸਾਲ ਹੋ ਗਏ ਜੀ ਜੀ ਜੀ। ਸਹੀ ਹੈ। ਕੰਮ ਕਰਦੇ ਇੱਥੇ ਕੋਈ? ਹਾਂਜੀ। ਬੱਸ ਚਲਾਉਂਦੇ ਆ? ਨਹੀਂ ਬੱਸ ਤਾਂ ਨਹੀਂ ਅਜੇ। ਮੈਂ ਨਾ ਇੰਡੀਆ ਗਿਆ ਹਾਂ, ਛੁੱਟੀ ਕੱਟ ਕੇ ਆਇਆ ਤੇ ਮੈਂ ਹੁਣ ਫਿਰ ਜੌਬ ਲੱਭ ਲੈਣਾ ਹੁਣ। ਅੱਛਾ ਅੱਛਾ, ਜੌਬ ਫਿਰ ਲੱਭਦੇ ਪਏ। ਓਕੇ। ਅਜੇ ਥੋੜਾ ਚੱਲਣ ਡਿਆ ਪ੍ਰੋਸੈਸ਼ਨ। ਅੱਛਾ ਅੱਛਾ ਚੱਲਦਾ। ਪਹਿਲਾਂ ਕੀ ਕਰਦੇ ਸੀਗੇ? ਪਹਿਲਾਂ ਮੈਂ ਕਾਊਂਟਡਾਊਨ 'ਚ ਵੀ ਕਰਦਾ ਰਿਹਾ, ਉੱਪਰ ਵੀ ਕਰਦੇ, ਹੋਰ ਕਾਫੀ ਜੋਬ ਮਿਕਸ ਕਰ ਗਏ, ਜੋ ਹੱਥ ਆਇਆ ਰਗੜੀ ਗਏ, ਹੈਨਾ? ਨਾ ਸਹੀ ਹੈ ਭਾਜੀ। ਜੋਬ 'ਚ ਥੋੜੀ ਹੈਗੀ ਰਿਸੈਸ਼ਨ ਚੱਲਦੀ ਪਈ ਹੈ ਕਾਫੀ। ਪ੍ਰੋਬਲਮ ਚੱਲਦੀ ਹੈ ਕਾਫੀ। ਹਾਂਜੀ। ਸਤਿ ਸ਼੍ਰੀ ਅਕਾਲ। ਨਿਊਜ਼ੀਲੈਂਡ ਸਿੱਖ ਸੁਸਾਇਟੀ ਸਾਊਥ ਆਈਲੈਂਡ। ਵਾਹ ਭਾਈ ਹੁਣੀ ਇੱਥੇ ਰਹਿੰਦੇ 6-7 ਸਾਲ ਤੋਂ ਰਹਿੰਦੇ। ਪੁੱਛਦੇ ਇਹਨਾਂ ਨੂੰ ਭਾਈ ਕਿੰਨੀ ਕੁ ਸੰਗਤ ਹੋ ਜਾਂਦੀ ਇੱਥੇ? ਸੰਗਤ ਕਾਫੀ ਹੋ ਜਾਂਦੀ ਆ, ਹਾਲ ਭਰ ਜਾਂਦਾ ਹੈ। ਤੇ ਹੋਰ ਵੀ ਗੁਰਪੁਰਬ ਜਿੱਦਾਂ ਹੋਣਾ ਵਾ ਲੱਗ ਸ਼ਾਮ ਨੂੰ ਬਣਾਉਣਾ ਨਾ। ਹਾਂਜੀ। ਤੇ ਕੱਲ ਸਵੇਰੇ ਦੀ ਸੰਗਤ ਐਤਵਾਰ ਤੇ ਸ਼ਨੀਵਾਰ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਹੀ ਹੁੰਦਾ। ਬਾਕੀ ਜਿੱਦਾਂ ਗੁਰਪੁਰਬ ਹੋ ਗਏ, ਕੋਈ ਇਤਿਹਾਸਕ ਦਿਹਾੜੇ ਹੋ ਗਏ, ਉਹ ਵੀ ਮਨਾਉਂਦੇ ਆ। ਤੇ ਨਗਰ ਕੀਰਤਨ ਵਗੈਰਾ ਵੀ ਨਿਕਲਦਾ ਇੱਥੇ ਜੀ? ਨਹੀਂ ਉਹ ਨਹੀਂ ਵੇਖਿਆ ਕਦੀ। ਇੱਧਰ ਨਹੀਂ ਵੇਖਿਆ। ਇੱਧਰ ਨਹੀਂ ਨਿਕਲਦਾ। ਉੱਧਰ ਹੀ ਔਕਲੈਂਡ ਦੀ ਸਾਈਡ ਤੇ ਜੀ। ਸੋ ਇੱਧਰ ਭਾਈ ਆਪਣੇ ਜਿਹੜੇ ਪੰਜਾਬੀ ਸਿੱਖ ਭਾਈ ਰਹਿੰਦੇ ਉਹ ਕਿਹੜਾ ਕੰਮ ਵਗੈਰਾ ਕਰਦੇ? ਜੌਬਸ ਕਰਦੇ ਆ ਕਿ ਕੀ ਕਰਦੇ ਆਪਣੀ ਜ਼ਿਆਦਾ ਉਹਨਾਂ ਦਾ ਬਿਜ਼ਨਸ ਵਗੈਰਾ? ਬਿਜ਼ਨਸ ਵੀ ਹੈਗੇ ਆਪਣੇ, ਰੈਸਟੋਰੈਂਟ ਆ ਜਾਂ ਟੈਕਸੀ ਡਰਾਈਵਰ ਆ ਜਾਂ ਬੱਸ ਡਰਾਈਵਰ, ਕਾਫੀ ਦੇਖੇ ਮੈਂ। ਹੋਰ ਫਾਰਮਾਂ 'ਚ ਵੀ ਕੰਮ ਕਰਦੇ ਹੋਣਗੇ ਸ਼ਾਇਦ। ਜੀ ਜੀ। ਹਾਂਜੀ। ਉਹ ਜ਼ਿਆਦਾ ਆਪਣੇ ਰੈਸਟੋਰੈਂਟ ਜਿੱਦਾਂ ਛੋਟੇ ਜੋ ਵੀ ਹੈਗਾ ਉਹਨਾਂ ਦਾ ਪ੍ਰੋਗਰਾਮ। ਜੀ ਭਾਜੀ। ਹਾਂਜੀ। ਧੰਨਵਾਦ ਭਾਜੀ, ਆਪ ਜੀ ਦਾ ਬਹੁਤ ਬਹੁਤ ਮਿਹਰਬਾਨੀ ਜੀ। ਆਪ ਜੀ ਨਵਾਂ ਸ਼ਹਿਰ। ਕਿਹੜਾ ਪਿੰਡ? ਜੰਡੀ ਪਿੰਡ। ਜੰਡੀ ਪਿੰਡ ਤੋਂ? ਹਾਂਜੀ। ਉਹ ਸਾਰੇ ਨਵੇਂ ਸ਼ਹਿਰ ਵਾਲੇ ਖੜੇ ਬਾਹਰ ਜਿੰਨੇ ਵੀ ਹੈਗੇ ਆ। ਹੋਰ ਚੜ੍ਹਦੀ ਕਲਾ ਇੱਥੇ? ਹਾਂਜੀ। ਕਿੰਨੇ ਟਾਈਮ ਤੋਂ ਰਹਿੰਦੇ ਭਾਜੀ ਕ੍ਰਾਈਸਟਚਰਚ? ਭਾਈ ਸਾਲ ਹੀ ਹੋਇਆ। ਸਾਲ ਹੋ ਗਏ। ਚਿੱਤ ਲੱਗ ਗਿਆ? ਹਾਂਜੀ ਹਾਂਜੀ, ਚਿੱਤ ਲੱਗ ਗਿਆ ਬਾਈ ਦਾ ਨਾ। ਇੱਥੇ ਇੱਕ ਬਾਈ ਇੱਕ ਨਵਾਂ ਆਇਆ ਬਾਹਰ ਬੈਠਾ ਸੀ ਭਾਈ। ਹਾਂਜੀ। ਉਹਦੀ ਯਾਰ ਹੈਲਪ ਕਰਿਓ ਬਾਈ ਦੀ ਨਾ। ਠੀਕ ਹੈ। ਨਵੇਂ ਬੰਦੇ ਆਉਂਦੇ ਹੁੰਦੇ ਨਾ, ਥੋੜੀ ਹੈਲਪ ਕਰਿਆ ਕਰੋ ਆਪਣੇ ਬੰਦਿਆਂ ਦੀ। ਠੀਕ ਹੈ। ਪੁਰਾਣੇ ਜਿੱਦਾਂ ਬੰਦਾ ਹੁੰਦਾ ਰਹਿੰਦਾ। ਹਾਂਜੀ। ਟਰਾਂਸਪੋਰਟ ਵਿੱਚ ਕਰ ਸਕਦੇ? ਟਰਾਂਸਪੋਰਟ ਬੱਸ ਚਲਾਉਂਦੇ ਤੁਸੀਂ? ਨਹੀਂ ਮੈਂ ਟਰੱਕ ਚਲਾਉਂਦਾ। ਤੁਸੀਂ ਟਰੱਕ ਚਲਾਉਂਦੇ ਆ? ਉਹ ਦੂਜਾ ਕੁਕਰੀ 'ਚ ਆਇਆ ਬਾਈ। ਠੀਕ ਹੈ ਜੀ। ਇੱਧਰ ਖੜਾ ਹੈਗਾ ਕੰਮ। ਉਹ ਬਾਈ ਦੀ ਹੈਲਪ ਕਰਿਓ ਯਾਰ, ਬਾਹਰ ਸੀਗਾ ਬੈਠਾ ਨਾ, ਥੋੜਾ ਸਪੋਰਟ ਕਰੋ, ਫਿਰ ਬੰਦਾ ਵੱਧ ਜਾਂਦਾ ਗਾ। ਨਹੀਂ ਹੁਣੇ ਇਹਨਾਂ ਨੰਬਰ ਦੇ ਦਿੰਦੇ। ਹਾਂਜੀ। ਕਿੱਥੇ ਭਾਜੀ ਆਪਣਾ ਪਿੰਡ? ਕਿੱਥੇ ਨੂੰ ਉੱਥੇ ਨਵੇਂ ਸ਼ਹਿਰ ਕਿਹੜੇ? ਬਲਾਚੌਰ ਦੇ ਲੱਗੇ। ਅੱਛਾ ਬਲਾਚੌਰ। ਤੁਸੀਂ ਉੱਧਰ ਚੱਲ ਗਏ ਥੱਲੇ ਮਹਿਤਪੁਰ ਲੱਦਣੀ ਵੱਲ ਨੂੰ? ਹਾਂਜੀ। ਮਹਿਤਪੁਰ ਲੱਦਣੀ ਉਹਦਾ ਰਕਾਸ਼ ਵਾਲੀ ਸਾਈਡ ਇਹਨੂੰ ਪੈ ਜਾਂਦਾ। ਅੱਛਾ, ਰੋਪੜ ਵਾਲੇ ਸਾਈਡ ਤੇ ਉਹ ਚੰਡੀਗੜ੍ਹ ਰੋਡ ਤੇ। ਚੰਡੀਗੜ੍ਹ ਰੋਡ ਤੇ ਉੱਧਰ ਹੋ ਗਿਆ ਆਪਣਾ ਕੀ ਗੱਲ ਉਦੋਂ ਗਹੂਣ। ਹਾਂਜੀ। ਗਹੂਣ ਕੰਗਾ। ਹਾਂਜੀ ਹੈ ਨਾ, ਉੱਧਰ ਹੀ ਹੈ ਨਾ। ਗਹੂਣ ਸਾਡੇ ਜਠੇਰੇ ਆ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਆ ਭਾਈ, ਧੰਨਵਾਦ ਭਾਜੀ ਬਹੁਤ। ਹੈ ਜ਼ਿਆਦਾ ਅਰਬੀ ਨਾ ਬੋਲੋ ਇੱਥੇ। ਧੁੱਪ ਨੇ ਅੱਜ ਨਾ ਪੂਰੇ ਵੱਟ ਕੱਢੇ ਪਏ ਆ ਇੱਥੇ ਗਰਮੀ ਦੇ। ਅੱਜ 2-3 ਦਿਨ ਠੰਡ ਰਹੀ ਪੂਰੀ, ਤੇ ਅੱਜ ਪੂਰੀ ਗਰਮੀ ਸੀਗੀ। ਤੇ ਭਾਈ ਆਪਣੀ ਨਾ ਕਮੀਜ਼ ਤਾਰ ਕੇ ਤੁਰਿਆ ਹੋਇਆ। ਇੱਧਰਲੇ ਪਾਸੇ ਹੈਗਾ ਗਾਰਡਨ, ਪਾਲੇ ਪਾਸੇ ਕ੍ਰਾਈਸਟਚਰਚ ਸ਼ਹਿਰ ਦਾ। ਤੇ ਆਪਾਂ ਟ੍ਰੈਮ ਵੱਲ ਜਾਂਦੇ ਪਏ ਆ ਹੁਣ। ਕੰਸਟਰਕਸ਼ਨ ਦਾ ਵਰਕ ਕਾਫੀ ਜ਼ਿਆਦਾ ਚੱਲਦਾ ਪਿਆ ਇੱਥੇ। ਟਰੈਂਪ ਵਾਲੇ ਸਟੇਸ਼ਨ ਤੇ ਜਾਂਦੇ ਪਏ ਆ ਤੇ ਇੱਧਰ ਰੋਡ ਵਰਕ ਚੱਲੀ ਜਾਂਦਾ ਵਿੱਚ ਹੀ। ਸਿਟੀ ਸੈਂਟਰ ਕ੍ਰਾਈਸਟਚਰਚ। ਸਾਈਕਲ ਚਲਾਉਣ ਦੇ ਬਹੁਤ ਇੱਥੇ ਇਸ਼ੂ ਆ ਵਾਲੀ ਸਿਟੀ ਦੇ ਵਿੱਚ। ਸਾਰਿਆਂ ਦੇ ਲਗਭਗ ਸਾਈਕਲ ਆ। ਇੱਕ ਹੋਰ ਚੀਜ਼ ਹੈਗੀ ਇੱਥੇ, ਜਿਹੜੀਆਂ ਬੱਸਾਂ ਹੈ ਨਾ, ਬੱਸਾਂ ਦੇ ਮੂਹਰੇ ਵੀ ਉਹਨਾਂ ਨੇ ਰੋਡ ਲਾਏ ਹੋਏ ਆ ਕਿ ਤੁਸੀਂ ਉੱਥੇ ਸਾਈਕਲ ਵਗੈਰਾ ਹੈਂਗ ਕਰਕੇ ਜਾ ਸਕਦੇ ਆ। ਆਹ ਸਾਹਮਣੇ ਮੈਨੂੰ ਲੱਗਦਾ ਚਰਚ ਆ ਇੱਧਰਲੇ ਪਾਸੇ। ਆਹ ਪੁਰਾਣੀ ਗੱਡੀ। ਚਿੱਟੇ ਰੰਗ ਦੀ ਬਿਲਡਿੰਗ ਮੂਹਰੇ। ਕੈਥਲ ਜੰਕਸ਼ਨ ਦੇ ਵਿੱਚ ਆ ਗਏ ਆਪਾਂ। ਆਹ ਟ੍ਰੈਮ ਦੀ ਇੱਥੇ ਇਹਨਾਂ ਨੇ ਵਿਛਾਈ ਹੋਈ ਆ ਥੱਲੇ, ਤੇ ਇਹਦੇ ਉੱਪਰ
ਲੈ ਕੇ ਜਾਂਦੇ ਆ। ਇਹ ਸ਼ਹਿਰ ਦੇ ਆਲੇ ਦੁਆਲਾ ਦਿਖਾਉਂਦੇ ਆ। ਉਹ ਚੱਲਦੀ ਆ ਉੱਥੋਂ, ਵਿੱਚ ਬੰਦੇ ਚੱਲੀ ਜਾਂਦੇ ਆ ਅਤੇ ਵਿੱਚ ਹੀ ਗੱਡੀਆਂ ਚੱਲੀ ਜਾਂਦੀਆਂ ਆ। ਅਤੇ ਇਹਦੀ ਜਿਹੜੀ ਬੁਕਿੰਗ ਟਿਕਟ ਆ ਉਹ ਸਾਹਮਣੇ ਆਫਿਸ ਬਣਿਆ ਹੋਇਆ, ਉੱਥੇ ਜਾ ਕੇ ਦੇਖਦੇ ਹਾਂ। ਤੁਰਨ ਲੱਗੀ ਆ ਲੱਗਦਾ, ਸਿਟੀ ਟੂਰ ਕਰਾਉਂਦੇ ਇੱਥੇ। ਆਹ ਟੂਰ ਕਰਾਉਂਦੇ ਪਏ ਆ, ਇੱਦਾਂ ਲੈ ਕੇ ਜਾਂਦੇ ਆ। ਸੋ ਆਏ ਆ ਇੱਥੇ ਆਪਾਂ ਕ੍ਰੈਚਰਚ ਅਟਰੈਕਸ਼ਨ ਵਾਲੀ ਜਗ੍ਹਾ, ਇਹ ਵੀ ਇੱਕ ਜਿੱਥੇ ਟ੍ਰੈਮ ਦੀ ਸੈਰ ਵਗੈਰਾ ਕਰਾਉਂਦੇ ਆ। ਸਿਟੀ ਦੇ ਆਲੇ ਦੁਆਲੇ ਝਾਕਾ ਕਰਾਉਂਦੇ ਆ, ਦਿਖਾਉਂਦੇ ਆ। ਭਾਜੀ ਕੀ ਮੈਂ ਪੁੱਛਿਆ ਭਾਜੀ ਇੱਥੇ ਨਾ ਟ੍ਰੈਮ ਹੈ ਜਿਹੜੇ ਐਵਰੀ 15 ਮਿੰਟ ਤੋਂ ਚੱਲਦੇ ਆ, ਹਰੇਕ 15 ਮਿੰਟ ਤੱਕ ਜਾਂਦਾ ਹੈ, ਤਾਂ ਉੱਥੇ ਤੁਸੀਂ ਹੌਪ ਇਨ ਹੌਪ ਆਊਟ ਕਰ ਸਕਦੇ ਆ। ਅਤੇ ਸਿਟੀ ਦਾ ਟੂਰ ਕਰਾਉਂਦੇ ਆ। ਅਤੇ ਇੱਦਾਂ ਆ, ਤੁਸੀਂ ਜਿੱਥੇ ਵੀ ਰੁਕਣਾ ਰੁਕ ਸਕਦੇ ਆ। ਡਰਾਈਵਰ ਦੱਸਦਾ ਹੈ, ਸਾਰਾ ਦੱਸਦਾ, ਕਮੈਂਟਰੀ ਕਰਕੇ ਦੱਸਦਾ ਕੀ ਹਿਸਟਰੀ ਆ ਸਿਟੀ ਦੀ, ਕਿੱਦਾਂ ਆ ਉਸ ਜਗ੍ਹਾ ਦਾ। ਅਤੇ ਉਹ ਤੋਂ ਬਾਅਦ 'ਚ ਫਿਰ ਉੱਦਾਂ ਕਹਿੰਦੇ ਜਿੱਦਾਂ ਘੰਟੇ ਤੋਂ 1.5 ਘੰਟਾ ਲੂਪ ਲਈ ਲੱਗ ਜਾਂਦਾ ਆ। ਅਤੇ ਉਹਦੇ ਵਿੱਚ ਫਿਰ ਤੁਸੀਂ ਜਿੱਦਾਂ ਮਰਜ਼ੀ ਬਾਹਰ ਆਓ, ਉੱਤਰ ਆਓ। ਅਤੇ ਸਵੇਰ ਦੇ 8 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਉਹ ਟਿਕਟ ਵੈਲਿਡ ਹੁੰਦੀ ਆ। ਅਤੇ ਉਹਨਾਂ ਫਿਰ ਜਿੱਦਾਂ ਮਰਜ਼ੀ ਘੁੰਮੋ ਕਰੋ। ਅਤੇ ਇੱਕ ਹੋਰ ਵੀ ਹੈ, ਗੈਂਡੋਲਾ ਵੀ ਆ ਉੱਥੇ। ਆ ਦੇਖਦੇ ਇਹ ਨਾਲ ਜਿਹੜਾ ਉੱਪਰ ਨੂੰ ਗੈਂਡੋਲਾ ਵੀ, ਉਹ ਵੀ ਇੱਥੋਂ ਆਪਾਂ ਲੈ ਸਕਦੇ ਟਿਕਟਾਂ। ਅਤੇ ਉਹ ਫਿਰ ਸਿਟੀ ਤੋਂ ਬਾਹਰ ਆ ਥੋੜ੍ਹਾ ਇੱਥੋਂ, ਅਤੇ ਉਹ ਫਿਰ ਸਪੈਸ਼ਲ ਮਤਲਬ ਅਲੱਗ ਲੋਕੇਸ਼ਨ ਉੱਥੇ ਵੀ ਜਾ ਸਕਦੇ ਆ। ਚਾਈਲਡ ਦੀ ਟਿਕਟ ਫ੍ਰੀ ਆ 5 ਤੋਂ 15 ਸਾਲ ਤੱਕ। ਅਤੇ ਜੇ 3 ਨਿਆਣਿਆਂ ਤੋਂ ਜ਼ਿਆਦਾ ਕੋਈ ਨਿਆਣੇ ਹੈਗੇ ਆ ਤਾਂ ਉਹਦਾ ਐਡੀਸ਼ਨਲ $5 ਲੱਗਦੇ ਐਕਸਟਰਾ। ਟਰਮ ਦੀ ਨੋਰਮਲ ਐਨੂਅਲ ਪਾਸ ਹੈਗਾ ਆ 199 ਦਾ। ਜਿਹੜੇ ਤਾਂ ਇਹ ਵਾਲਾ ਵਧੀਆ ਐਨੂਅਲ ਪਾਸ। ਨਾਲੇ ਐਨੂਅਲ ਪਾਸ ਵਧੀਆ ਹੈ। ਹਾਂ, $50 ਹੋਰ ਪਾਓ ਸਿਟੀ ਵਿੱਚ ਜਿਹੜੇ ਆਉਂਦੇ ਸਾਲ ਦਾ 1 ਸਾਲ ਹੀ ਵੈਲਿਡ ਰੱਖੋ ਆਪਣਾ ਜੀ। ਚਲੋ ਥੈਂਕ ਯੂ। ਆਹ ਹੈਗਾ ਅੱਜ ਦਾ ਰੂਟ ਜਿੱਥੇ ਆਪਾਂ ਚੱਕਰ ਲਾਣੇ ਆ, ਜਿਹਨੂੰ ਕਹਿ ਦਈਏ ਭਲਵਾਨੀ ਗੇੜੀ। ਭਲਵਾਨੀ ਗੇੜੀ ਨਹੀਂ ਹੈਗੀ, ਨੋਰਮਲ ਗੇੜੀ ਆ। ਭਲਵਾਨੀ ਗੇੜੀ ਨਹੀਂ ਅਸੀਂ ਲਾਈ ਦੀ, ਅਸੀਂ ਕ੍ਰੈਚਰਚ ਦੀ ਗੇੜੀ ਲਾਈ ਦੀ ਆ। ਖੁੱਲ੍ਹੇ ਆਸਮਾਨ ਦੇ ਵਿੱਚ ਨੀਲਾ ਨੀਲਾ ਬੱਦਲ, ਅਤੇ ਥੱਲੇ ਚੱਲਦੀ ਆ ਟ੍ਰੇਨ ਸੜਕਾਂ ਦੇ ਉੱਪਰ, ਸ਼ੂਕ ਦੀ ਟ੍ਰੇਨ। ਉੱਧਰ ਲਾਇਬ੍ਰੇਰੀ 'ਚ ਇੱਧਰ ਵੀ ਕਹਿੰਦੇ ਆ ਜਾਓ। ਇੱਦਾਂ ਦੀ ਨਾ ਟ੍ਰੈਮ ਉੱਥੇ ਸੀਗੀ ਆਪਣੇ ਕੈਲੀਫੋਰਨੀਆ ਸੀਗੀ। ਕਾਫੀ ਜ਼ਿਆਦਾ ਬਿਜ਼ੀ ਆ ਨਾ, ਮਤਲਬ ਪਾਰਕ ਦੇ ਸ਼ੋਪਾਂ ਲੱਗੀਆਂ ਹੋਈਆਂ ਵਿੱਚ। ਫੁਲਕਾ ਗ੍ਰੇਸ ਯੂਰੋਪੀਅਨ ਕਜ਼ਿਨ। ਪਲੀਜ਼ ਐਕਸੈਪਟ ਫੇਅਰ ਰੈਡੀ। ਸਾਰੇ ਸਟੇਸ਼ਨਾਂ ਦੇ ਉੱਪਰ ਟਿਕਟਾਂ ਤਾਂ ਇੱਥੋਂ ਵੀ ਮਿਲ ਜਾਣੀਆਂ ਸੀਗੀਆਂ। ਇੱਥੋਂ ਵੀ ਚੜ੍ਹ ਸਕਦੇ, ਇੱਥੋਂ ਚੜ੍ਹ ਕੇ ਇੱਥੇ ਉੱਤਰ ਜੋ, ਜ਼ਰੂਰੀ ਥੋੜ੍ਹਾ ਮੇਨ ਬੱਸ ਉੱਥੇ ਜਾਣਾ ਹੈ ਨਾ। ਅਲੱਗ-ਅਲੱਗ ਇਹ ਕਰਾਉਂਦੇ ਆ, ਜਿੱਦਾਂ ਇੱਥੇ ਟ੍ਰੈਮ ਐਂਡ ਗੰਡੋਲਾ ਵੀ ਕਰਾਉਂਦੇ ਆ, ਟ੍ਰੈਮ ਐਂਡ ਪੁੰਟ ਵੀ ਕਰਾਉਂਦੇ ਆ, ਕ੍ਰੈਚਰਚ ਪਾਸ ਵਗੈਰਾ ਸਾਰਾ ਕੁਝ ਕਰਾਉਂਦੇ ਆ ਵਾਲੇ। ਆਹ ਚਰਚ ਵਾਲੇ ਆਪਾਂ ਗੇਟ 'ਤੇ ਖੜ੍ਹੇ ਆ ਇਸ ਟਾਈਮ ਆ ਕੇ। ਜੇ ਓਪਨ ਹੁੰਦਾ ਸਹੀ ਸਥਿਤੀ ਦੇ ਵਿੱਚ ਹੁੰਦਾ ਤਾਂ ਆਪਾਂ ਅੰਦਰ ਦੇਖਣਾ ਸੀਗਾ ਸਾਰਾ ਘੁੰਮ ਕੇ। ਬਟ ਫਿਰ ਵੀ ਹੋਪ ਆ ਕਿ ਕੰਸਟਰਕਸ਼ਨ ਚੱਲਦੀ ਪਈ ਹੈ ਇਹਦੀ, ਅਤੇ ਉਮੀਦ ਆ ਕਿ ਜਲਦੀ ਕਰ ਦੂਗੇ। ਇਹ ਜਿਹੜਾ ਅਰਥਕਵੇਕ ਆਇਆ ਸੀਗਾ 2011 ਦੇ ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਜਿਹੜੇ ਆ ਉੱਪਰਲੇ ਗੁੰਮਤ ਸੀਗੇ ਸਾਰੇ ਟੁੱਟ ਕੇ ਥੱਲੇ ਆ ਗਏ ਸੀਗੇ। ਅਤੇ 2011 ਤੋਂ ਬਾਅਦ ਇਹਨਾਂ ਨੇ 2022 ਦੇ ਵਿੱਚ ਇੱਥੇ ਪਹਿਲੀ ਵਾਰ ਅੰਦਰ ਬੜੇ ਸੀਗੇ ਬੰਦੇ, ਅਤੇ ਜਿਨ੍ਹਾਂ ਨੇ ਚੈੱਕ ਕੀਤਾ ਸੀਗਾ ਕਿ ਇਹਨੂੰ ਕਿੱਦਾਂ ਆਪਾਂ ਰੀਕਨਸਟਰਕਸ਼ਨ ਕਿੱਦਾਂ ਇਹਦੀ ਕਰ ਸਕਦੇ ਇਹਨੂੰ। ਕਿਉਂਕਿ ਇੱਥੇ ਜਿਹੜੀ ਆ ਧਰਤੀ ਹੈਗੀ ਆ ਕ੍ਰੈਚਰਚ ਵਾਲੀ, ਇੱਥੇ ਛੋਟੇ ਵੱਡੇ ਅਰਥਕਵੇਕ ਆਉਂਦੇ ਹੀ ਰਹਿੰਦੇ ਆ। ਅਤੇ ਪੂਰੇ 11 ਸਾਲਾਂ ਬਾਅਦ ਇਹਨਾਂ ਨੇ ਜਦ ਤੱਕ ਪੂਰਾ ਰਿਸਰਚ ਕੀਤਾ ਕਿ ਆਪਾਂ ਇਹਨੂੰ ਕਿੱਦਾਂ ਵਧੀਆ ਤਰੀਕੇ ਦੇ ਨਾਲ ਸੇਵ ਕਰ ਸਕਦੇ ਹਾਂ, ਇਹ ਆਪਾਂ ਕਿੱਦਾਂ ਪ੍ਰੋਟੈਕਟ ਕਰ ਸਕਦੇ ਹਾਂ ਜਿਹੜੇ ਇੱਥੇ ਅਰਥਕਵੇਕ ਵਗੈਰਾ ਆਉਂਦੇ ਆ। ਸੋ ਜਾਂ ਫਾਈਨਲ ਜਿਹੜਾ ਹੋ ਜਾਣੀ ਆ, ਆਹ ਵਾਲੀ ਫੋਟੋ ਆਪ ਜੀ ਦੇ ਸਾਹਮਣੇ ਹੈਗੀ ਆ। ਸੋ ਇਹ ਵਾਲਾ ਇਹਨਾਂ ਨੇ ਇੱਦਾਂ ਇਸ ਤਰ੍ਹਾਂ ਰੈਨੋਵੇਟ ਕਰਨਾ ਆ, ਪੂਰਾ ਬਣਨਾ। ਆਹ ਹੋ ਗਈ 3 ਸਾਲ ਹੋਰ ਲੱਗ ਜਾਣੇ ਇਹਦੇ ਵਿੱਚ।
ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਆ ਸੂਤਰਾਂ ਤੋਂ ਜਾਣਕਾਰੀ। ਤੇ ਆਹ ਵਾਲੀ ਹੈਗੀ ਜੌਨ ਰੋਬਰਟ ਗੋਡਲੇ, ਫਾਊਂਡਰ ਆਫ ਕੈਂਟਬਰੀ। 1850 ਦੇ ਵਿੱਚ ਆਹ ਬੰਦੇ ਨੇ ਸਿਟੀ ਫਾਊਂਡ ਕੀਤੀ ਸੀਗੀ ਆਹ ਵਾਲੀ ਕ੍ਰਾਈਸਟਚਰਚ ਵਾਲੀ, ਤੇ ਚਰਚ ਦੇ ਨਾਂ ਤੇ ਹੀ ਇਹ ਸਿਟੀ ਦਾ ਨਾਮ ਰੱਖ ਦਿੱਤਾ ਸੀਗਾ। ਤੇ ਕਾਫੀ ਜ਼ਿਆਦਾ ਮੈਂ ਥੋੜੇ ਸਪਰਿੰਗ ਵਗੈਰਾ ਫਿੱਟ ਕਰ ਰਹੇ ਨਾ ਵਿੱਚ ਨੀਹਾਂ ਦੇ ਇੱਥੇ। ਹੁਣ ਆਹ ਵਾਲੀ ਫਾਊਂਡੇਸ਼ਨ ਯੂਜ਼ ਕਰਦੇ ਪਏ ਆ। ਇੱਦਾਂ ਕਰਦਾ ਇਹਨਾਂ ਨੇ? ਨਹੀਂ, ਮੈਨੂੰ ਲੱਗਦਾ ਬਣਾਉਣਾ ਇੱਦਾਂ ਆ ਭਾਜੀ, ਕਿਉਂਕਿ ਇਹ ਆਹ ਵਾਲੀ ਚੀਜ਼ ਨੇ ਇਹਨੂੰ ਪਕੜ ਕਰਕੇ ਰੱਖੂਗੇ ਹੈ ਬਈ, ਆਹ ਚੀਜ਼ ਪਕੜ ਕੇ ਰੱਖੂਗੇ ਇਹਨੂੰ, ਤੇ ਆਹ ਤਾਂ ਮਾੜਾ ਮੋਟਾ ਵੀ ਨਹੀਂ ਹਿਲਦਾ। ਕਹਿੰਦੇ ਕਿ ਪੱਥਰਾਂ ਦੇ ਉੱਪਰ ਹੱਥ ਰੱਖ ਕੇ ਨਾ ਤੁਸੀਂ ਮਹਿਸੂਸ ਕਰੋ ਕਿ ਜਿਹੜਾ ਇਹ ਚਰਚ ਟੁੱਟਿਆ ਸੀਗਾ ਤੇ ਉਹਦੀ ਫੀਲਿੰਗ ਕੀ ਆ। ਆਹ ਵਾਲਾ ਪੱਥਰ ਆ ਜਿਹੜਾ ਇਹ ਚਰਚ ਦੇ ਉਸ ਟਾਈਮ ਜਿਹੜਾ ਥੱਲੇ ਡਿੱਗਿਆ ਸੀਗਾ, ਇਹਨਾਂ ਨੇ ਇਹ ਲਾਇਆ ਹੋਇਆ ਇਸ ਟਾਈਮ। ਆਹ ਵਾਲੀ ਸੇਮ ਲੱਕੜ ਦਾ ਪੀਸ ਆ ਜਿਹੜਾ ਉੱਥੋਂ ਚਰਚ ਦੇ ਵਿੱਚੋਂ ਡਿੱਗਿਆ ਸੀਗਾ ਇਸ ਤਰ੍ਹਾਂ ਦਾ। ਸੋ ਲੋ ਜੀ, ਟ੍ਰੇਨ ਦੇ ਵਿੱਚ ਚੜ੍ਹਨ ਲੱਗੇ ਆਪਾਂ। ਟਰੈਂਪ ਜਿਹੜੀ ਹੁਣ ਇੱਥੇ ਕਰਨੀ ਆਪਾਂ ਕ੍ਰਾਈਸਟਚਰਚ ਦੇ ਵਿੱਚ। ਆ ਜਾਓ ਸਾਰੇ ਜਾਣੇ। ਜਿਹੜੀ ਲਮਸਡੇਨ ਜਿਹੜੀ ਉੱਥੇ ਟ੍ਰੇਨ ਖੜੀ ਕੀਤੀ ਉਹ ਨਾ ਆਪਣੇ 에ਅਰਪੋਰਟ ਤੇ, ਕਹਿੰਦਾ ਰੇਲਵੇ ਸਟੇਸ਼ਨ ਤੇ, ਉਹ ਵੀ ਅੰਦਰੋਂ ਇੱਦਾਂ ਦੀ ਆ, ਪੁਰਾਣੇ ਸਟਾਈਲ ਦੇ ਵਿੱਚ ਹੈਗੀ ਆ। ਕਿਤੇ ਬੈਣਾ ਉੱਥੇ ਬੈਣਾ One of the reasons for not demolishing it, if they possibly could, for not demolishing it, was that it actually exceeds the current building height, which all buildings erected before 2011 are allowed to be. So that's one of the reasons that they have decided to retain the building, other than cost, of course, of the total. To our left-hand side, the old public trust office. Very good upper bar and restaurant. Probably hear the noise coming from. All right, we'll just move forward to our little stopping spot. On the next rotation of lights, hopefully the cameras will recognise us and we will be able to get across into right, there we are. We're able now to cross the street into the terrace area, the major hospitality hub for this end of the city. Over 20 restaurants and bars there on the right-hand side, on the left-hand side. They'll become more and more popular as this day warms up and people get in there. To our right, that's where you'll find, down that terrace, that's where you'll find the native tuna, the longfin eels. As we come around here, we have our Bridge of Remembrance on the right-hand side. If you carry on this side of the river and staying close beside the river, you will come to what is our memorial wall. The memorial wall erected in honour of the 185 people who lost their lives in the earthquake in Christchurch in 2011. So this is stop number 4. This is our Riverside Market stop to the right-hand side there, and the laneway. Initially built as a two-way street, but towards the end of the 1900s it was pedestrianised. Very cleverly designed street. Oh, sorry, this end of the street used to be known as Container City, or the Restart Mall. They brought shipping containers into this area and converted them into shops, and for 6 or 7 years those were the main shops for the area.
those containers. Passing on the way of shops, hospitality areas and so on. This is stop number 6. Leave stop 6, and as I said earlier, for the first time today we're going to be able to go down to stop number 7. We've turned on to High Street. Used to be known as the Sumner Road, because this was the road that trams took on their journeys out to Sumner when trams were running as public transport. It's the only street that goes against the north, south, east, west grid, the only diagonal street through the middle of the city. Straight ahead of us, Mount Cavendish. On the top of Mount Cavendish, you can make out the upper terminal of the gondola. If you've been up there today, that's where you were, with all your views out and over the city. Now this next course is one stop. It's only a traffic light course, so please don't try to get off at this point. We'll get underway again. Now we're entering the area of the city known as the Salt District. Salt District because of the streets that surround it. It's a massive Litchfield with church. Takaha in front of us, the stadium in front of us. So all of this area on the right hand side is eventually going to be redeveloped for infrastructure for the stadium. The stadium itself is only about 5 minutes walk from the bus interchange, so it's going to be great to have this area up and going eventually. Now we're about to turn right into Poplar Lane and we'll be alongside Duck Central. Duck Central has a motorsport theme today. There's quite some music in this area for you too, apparently. Very good restaurant and a brew bar in here on our left hand side. A stop at this point here, down on ground level to the left hand side. The 3 bronze corgis, representing the corgis of the late Queen Elizabeth II. They were presented to Christchurch at the time of her 50th year on the throne. So stop number 7, everything in behind that is new. This area of the city is known for what is called facadism, where they repair the facades but put a new building in behind. Little height. To our right, Smash Palace, casual outdoor bar area. Now as we pull up to the traffic lights just ahead of us, if you look over to the left hand side behind the tree, you'll see a Mini hanging from the side of the building. Now that Mini was put up there as an advertising gimmick well before the earthquakes, many years before. Just wait here for cars to get through and traffic lights to change. That will head across the street. It's feet again. Office block going in on our right, new shop going in on our left, and another office block going in. Sorry, on our right, but another office block going in on our left hand side. And the building with all the glass around it over there, that is all government department buildings.
Right, we're back in the area of the city. For new shops, back in the shopping block area. If you're looking for shoe shops, then this is a good section of the city to come to. Many shoe shops and bookstores around the city. Notice that all the new builds in Christchurch are of a very similar height. At height 28 metres. That's the maximum height for any new build in the city. Right, it's under review, but at the moment that is our maximum height. Right, this is stop number 9. This is the stop for the transitional or cardboard cathedral. It's down there back in the 1800s. But coming through here, we are going to have what it is our decommissioned cathedral on our left-hand side. There are over 400 tonnes around of steel around the outside of that building, holding it in place. While we await some more funding for the building. So at the moment the restoration has been put on hold, it's been paused. We're just going to wait and see what's going to happen there. The building itself dates back from, it started building in 1864, finished building in 1904. They ran out of money several times during that period as well, so it seems like we've got history repeating itself. To our right, a lovely mural. Reminds us of the Christchurch's association with Antarctica. Mount Erebus in the background, Scott Base, the Emperor Penguins, and McMurdo Sound there. And then back to Tūranga on the right hand side, our public library. It's more than a library though, it is a place to go and explore, experiment with a lot of the technology that's in there. Great viewing platform up at the top as well. We will be heading up towards the Botanic Gardens. ਇਹ ਵੀ ਸਾਰੀ ਬੰਦ ਪਈ ਹੈ ਨਾ They go into that building. The building itself, Queen Anne style architecture dating back to the 1880s. A lot of work there. It's now repurposed as adventure books. It flows underneath us. Good stop to hop off and explore the basin at some stage. It's lost its heritage nature. To our right, with the pointed building, pointed windows on the top of it, that's our pop-up or temporary museum. Great crochet exhibition in there. Whanganui meeting house. To our left, oh, here's the free tours for today, unfortunately. Not if you're about tomorrow, 11 o'clock and 2 o'clock. So this is stop number 11. This is the stop for the art gallery. Over 20 buildings of a neo-Gothic style architecture. All very badly damaged in the earthquake. Huge amount of restoration went into this block and you can see that work has not been completed. A lot of money still to be spent in that area. And then we have our second entranceway here, the clock tower entrance. Again, galleries, dining areas, bars, cinema. There's Brotherhood's Den. Beautiful there on the statue on the left-hand side, William Rolliston. The last of 4 superintendents of Christchurch back when they were setting up councils. To the left, Christ's College. It's been part of Canterbury's history since 1850, on site here since the very late 1850s. Home to around about 700 boys. It is a private boys' day and boarding school. Bright flowers and
here onto Armour Street. We have on our left College Bridge, and that is Hagley Park behind College Bridge. Fabulous park for Christchurch, a park that we're always going to have because of its the nature that it's protected by an Act of Parliament. Cranmer Square named after Bishop Cranmer at the time of Henry VIII. It was the time when Henry was setting up the stop 18. Sorry, I counted. Next one is 16. 16 is Lake City. Lake City is a museum dedicated to the people of Christchurch and what they went through at the time of the earthquakes. Visitors to the city we regard very much as a must-do if you want to come and get some idea of what actually happened here on February 22nd, 2000. Only just 14 years ago. Lake City is on our left. There is an entrance fee to Lake City. It opens at around about 10 o'clock each day. Notice that a lot of the streets around Christchurch are named after cathedral cities around the world. Durham Street, Worcester Street, Colombo Street, Montreal Street, just to name a few. But as we cross the river, the Avon, for the last time, if you look down to your left-hand side, you'll see there is a track leading down to the river. That's where they used to take their horses down to drink. When this whole park on our left-hand side, the whole square on our left-hand side, was known as Market Square. It's a very lovely trading area between the Maori and the early European settlers. But it was renamed Victoria Square on the erection of the statue here on the left-hand side, the statue of Queen Victoria. Way up to the left of Victoria Square, you'll find the Christchurch Town Hall. That's in the area where that dandelion-style fountain is. And the fountain a little bit closer to us that's playing is the Boca fountain, the first electronic fountain established in the city. As we pass clear this building on our right-hand side, if you look to the right, that new building that's going in there, that is where our court theatre is going back to. Court theatre had to move out of the arts centre after the quake. It's currently been at Addington for the last 14 years. Moving back in there within the next few weeks. Margaret May Playground for Children, just down a little bit further underneath the orange shade sails. Now we are turning into Regent Street. Street now very much dedicated to casual dining. The two designed in the Spanish mission style, where the buildings echo each other across the street. Certainly lots of hospitality kinds of here. Crossing Gloucester Street and getting into our home base of Cathedral Junction. Just for a second or two, and then get our next tune waiting. ਹਾਂਜੀ ਟ੍ਰੈਮ ਆਪਣੀ ਆ ਗਈ ਇੱਥੇ ਤੇ ਲਗਭਗ ਇਹਨੇ 45-50 ਮਿੰਟ ਲਏ ਆ। 50 ਮਿੰਟਾਂ ਦੇ ਵਿੱਚ ਇਹਨੇ ਪੂਰਾ ਕਵਰ ਕਰ ਦਿੱਤਾ। ਆਪਾਂ ਫੋਟੋਆਂ ਹਜੇ ਰਹਿੰਦੀਆਂ, ਫੋਟੋਆਂ ਖਿੱਚ ਲਈਏ। ਅਸਾਂ ਨੂੰ ਮਾਣ ਬਤਣਾ ਦਾ ਅਸੀਂ ਆ ਤੇਰੇ ਯਾਰ ਪਰਦੇਸੀ। ਚੱਲ ਗਈਆਂ ਟ੍ਰੇਨਾਂ ਇੱਥੋਂ ਸਾਨੂੰ ਲਾ ਕੇ।
ਤੇ ਆਪਾਂ ਵੀ ਚਾਲੇ ਪਾਈਏ ਗਾਹਾਂ ਨੂੰ ਹੁਣ। ਸੁੱਖੇ ਬਾਈ ਨੂੰ ਅਲਵਿਦਾ ਕਹਿਣ ਦਾ ਟਾਈਮ ਆ ਗਿਆ। ਸੁੱਖੇ ਬਾ ਭਾਜੀ ਤੇਰਾ ਥੈਂਕ ਯੂ ਯਾਰ, ਬਹੁਤ ਬਹੁਤ ਭਾਜੀ ਆਉਣ ਦਾ ਇੱਥੇ ਯਾਰ, ਇੰਨੀ ਸੇਵਾ ਕਰਨੇ ਦਾ ਸਾਡਾ ਕ੍ਰਾਈਸਟਚਰਚ ਦੇ ਵਿੱਚ। ਤੇ ਮਿਲਾਂਗੇ ਫਿਰ। ਬੋਲਦਾ ਹੈ ਨਹੀਂ ਸੁੱਖਾ, ਮੈਂ ਬੁਲਾਈ ਜਾਂਦਾ ਉੱਧਰ ਨੂੰ ਦੇਖੀ ਜਾਂਦਾ ਮਾਮਾ ਵੀਡੀਓ ਜਿਹੜੀ ਆਉਂਦਾ ਪਿਆ। ਮੈਂ ਕਿਹਾ ਤੇਰਾ ਥੈਂਕ ਯੂ ਕੀਤਾ ਮੈਂ, ਧੰਨਵਾਦ ਤੇਰਾ, ਬਹੁਤ ਬਹੁਤ ਮਿਹਰਬਾਨੀ। ਆਹ ਕੰਮ ਕਰਕੇ ਹੀ ਲੋਕੀ ਨਾ ਬਾਹਰਲੇ ਕੰਟਰੀਆਂ ਨੂੰ ਪ੍ਰੈਫਰ ਕਰਦੇ ਆ। ਇੱਥੇ ਬੰਦੇ ਦੀ ਕਦਰ ਵਾ। ਚੀਜ਼ ਦੇਖੋ ਕਿ ਉਹ ਬਾਈ ਸੀਗਾ ਸਪੈਸ਼ਲ ਕਿਡਸ ਸੀਗਾ, ਉਹਨੂੰ ਟ੍ਰੇਨ ਦੇ ਵਿੱਚ ਜਾ ਕੇ ਸਪੈਸ਼ਲ ਇਹਨਾਂ ਨੇ ਜਗ੍ਹਾ ਬਣਾਈ ਹੋਈ ਆ ਤੇ ਉਹਦੇ ਲੁੱਕ ਆਫਟਰ ਕਰਨ ਲਈ। ਤੇ ਉਹਨੂੰ ਰੈਂਪ ਕਰਕੇ ਨਾ ਡਿਸੇਬਲ ਹੋਸਟ ਕਰਕੇ ਉਹਨੂੰ ਲਾਇਆ ਉੱਥੇ। ਇਹ ਚੀਜ਼ ਜ਼ਿਆਦਾ ਵਧੀਆ ਆ ਕੀ। ਆਹ ਵਾਲੀ ਸਟਰੀਟ ਦੀ ਨਾ ਇੱਥੇ ਸਾਰੇ ਰੈਸਟੋਰੈਂਟ ਆ ਵਾਲੀ ਸਟਰੀਟ ਦੇ ਵਿੱਚ। ਆਪਾਂ ਪਹਿਲਾਂ ਇੱਥੋਂ ਟ੍ਰੇਨ 'ਚੋਂ ਨਾ ਲੰਘ ਕੇ ਇੱਥੋਂ ਹੀ ਗਏ ਸੀਗੇ ਪਰਲੇ ਪਾਸੇ ਨੂੰ। ਉੱਥੇ ਜਿਹੜਾ ਮੇਨ ਟ੍ਰੇਨ ਵਾਲਾ ਟਰੈਂਪ ਵਾਲਾ ਜਿਹੜਾ ਸਟੇਸ਼ਨ ਸੀਗਾ ਪਰਲੇ ਪਾਸੇ ਸੀਗਾ। ਆਹ ਸਾਰੀਆਂ ਪੁਰਾਣੀਆਂ ਬਿਲਡਿੰਗਾਂ ਭਾਈ, ਇਹਨਾਂ ਨੂੰ ਨਹੀਂ ਮਿਲਦਾ ਤਾਂ ਇਫੈਕਟ ਹੋਇਆ ਹੋਊਗਾ, ਮਾੜਾ ਮੋਟਾ ਹੋਊਗਾ। ਜਿਹੜੀਆਂ ਵੱਡੀਆਂ ਬਿਲਡਿੰਗਾਂ ਸੀਗੀਆਂ ਉਹ ਉਹਨਾਂ ਨੂੰ ਹੀ ਹੋਇਆ ਜਿੱਦਾਂ। ਤੇ ਬਾਕੀ ਇੱਕ ਉੱਥੇ ਜਿਹੜੀ ਚਿੱਟੀ ਵਾਲੀ ਬਿਲਡਿੰਗ ਜਿਹੜੀ ਪਿੱਛੇ ਦੇਖੀ ਸੀਗੀ, ਉਹ ਮੈਨੂੰ 10-12 ਸਾਲ ਉਹਨਾਂ ਨੇ ਬਿਲਡ ਕਰਨੇ ਨੂੰ ਬਣਾਤਾ, ਬਟ ਉਹਨਾਂ ਨੇ ਓਪਨ ਨਹੀਂ ਕੀਤਾ ਕੌਂਸਲ ਨੇ, ਉਚਾਈ ਕਰਕੇ। ਕਿਉਂਕਿ ਉਚਾਈ ਦਾ ਥੋੜ੍ਹਾ ਜਿਹਾ ਇੱਥੇ ਹੁਣ ਇਹਨਾਂ ਨੇ ਰੱਖ ਦਿੱਤੀ ਕੰਡੀਸ਼ਨ ਕਿ ਕਿੰਨੇ ਫਿੱਟ ਤੁਸੀਂ ਉੱਪਰ ਸਿਰਫ ਮੈਕਸੀਮਮ ਜਿਹੜੀ ਬਿਲਡਿੰਗ ਰੱਖ ਸਕਦੇ ਹੋ ਐਟ ਦਾ ਮੂਮੈਂਟ। ਪਰ ਹਜੇ ਰਿਵਿਊ ਵਿੱਚ ਆ, ਹਜੇ ਪਤਾ ਨਹੀਂ ਉਹਨੂੰ ਐਕਸਟੈਂਡ ਵੀ ਕਰ ਸਕਦੇ ਆ। ਪਰ ਜਿਹੜਾ ਚਰਚ ਇੱਥੇ ਟੁੱਟਿਆ ਆ, ਜਿਹੜਾ ਆਪਣਾ ਚਰਚ ਸੀਗਾ ਉਹ ਟੁੱਟਿਆ ਆ। ਤੇ ਉਹ 11 ਸਾਲ ਇਹਨਾਂ ਨੇ ਉਹਨੂੰ ਕੁਛ ਨਹੀਂ ਕੀਤਾ ਹੈਗਾ। ਇੱਥੇ ਦੀ ਜਿਹੜੀਆਂ ਬਿਲਡਿੰਗਾਂ ਡੈਮੇਜ ਹੋਈਆਂ ਸੀਗੀਆਂ ਨਾ, ਉਹਨਾਂ ਨੂੰ ਹੈਜ਼ਿਟੇਜ ਰਹਿ ਦਿੱਤਾ ਸੀਗਾ। 11 ਸਾਲ ਇਹਨਾਂ ਨੇ ਰਿਸਰਚ ਕਰੀ ਗਏ ਕਿ ਆਪਾਂ ਜਿਹੜਾ ਹੁਣ ਨਵਾਂ ਇੱਥੇ ਨਵੀਂ ਕੰਸਟਰਕਸ਼ਨ ਕਰਨੀ ਆ ਤਾਂ ਉਹ ਕਿੱਦਾਂ ਕਰਨੀ ਆ। ਸੋ ਇੱਦਾਂ ਦਾ ਹਿਸਾਬ ਹੈਗਾ ਕ੍ਰਾਈਸਟਚਰਚ ਦੇ ਵਿੱਚ। ਹੁਣ ਇਹਨਾਂ ਨੇ ਉੱਦਾਂ ਬਿਲਡਿੰਗਾਂ ਵਗੈਰਾ ਜਿਹੜੀਆਂ ਨਵੀਆਂ ਸੀਗੀਆਂ ਡੈਮੇਜ ਵਗੈਰੀਆਂ ਇੱਕ ਇੱਕ ਕਰਕੇ ਚਾਲੂ ਕਰ ਦਿੱਤਾ ਜਿੱਦਾਂ ਪੁਰਾਣਾ। ਤੇ ਟੂਰਿਸਟ ਕਾਫੀ ਜ਼ਿਆਦਾ ਇੱਥੇ ਆਉਂਦੇ ਪਏ ਆ। ਕਾਸਾ ਪਬਲਿਕਾ, ਕਾਸਾ ਇਟਾਲੀਆ ਨਾ ਮਿਲ ਲੱਗਦਾ ਭਾਈ ਨਾ, ਕਾਸਾ ਨੇ। ਆਪਾਂ ਵੀ ਘੁੰਮੀ ਗਏ ਪਹਿਲਾਂ ਉੱਥੇ, ਆ ਲੱਗੇ ਸੀਗੇ। ਆਪਾਂ ਇੱਥੋਂ ਤਾਂ ਮੁੜ ਕੇ ਗਏ ਸੀਗੇ। ਆਹੋ ਆਪਾਂ ਪਾਰਕ ਕਰਿਆ ਇੱਥੋਂ ਮੁੜ ਕੇ ਗਏ ਸੀ। ਆਪਾਂ ਉੱਧਰ ਚੱਲ ਗਏ ਹਾਂ ਇੱਥੋਂ ਸਿੱਧਾ ਯਾ ਸੇ ਹੁਣ ਸਾਡਾ ਪਲਾਨ ਬਣਿਆ ਆ, ਆਪਾਂ ਇੱਥੋਂ ਕ੍ਰਾਈਸਟਚਰਚ ਤੋਂ ਸਿੱਧਾ ਹੀ ਆਪਾਂ ਹੁਣ ਗੱਡੀ ਖਿੱਚਣੀ ਹੈਗੀ ਆ। ਇਹ ਪਿੰਕਟਨ ਭਾਜੀ, ਪਿੰਕਟਨ ਤਾਂ ਨਹੀਂ ਜਾਣਾ, ਆਪਾਂ ਨੈਲਸਨ ਜਾਵਾਂਗੇ ਪਹਿਲਾਂ। ਨੈਲਸਨ ਹੈਗੀ 5.5-6 ਘੰਟੇ ਦੀ ਡਰਾਈਵ ਨਾ, ਇੱਥੋਂ 6 ਘੰਟੇ ਦੀ ਡਰਾਈਵ ਆ ਨੈਲਸਨ ਦੀ। 5-6.5 ਘੰਟੇ ਲਾ ਕੇ ਚਲੋਗੇ। ਗਰਮੀ ਆ ਥੋੜ੍ਹਾ ਜਿਹਾ, ਵਿੱਚ ਰੁਕ ਵੀ ਹੋਣਾ ਮਾੜਾ ਮੋਟਾ। ਅਰਾਊਂਡ 7 ਘੰਟੇ ਸਾਨੂੰ ਲੱਗ ਜਾਣੇ ਵੈਸੇ ਜਾਣ ਨੂੰ ਸਹੀ ਮੇਰੇ ਦਾ। ਤੇ ਟਾਈਮ ਇਸ ਵੇਲੇ ਹੋ ਗਿਆ ਆ 3 ਤੇ 7 10 ਵਜੇ ਦੇ ਕਰੀਬ ਆਪਾਂ ਉੱਥੇ ਪੁੱਜਾਂਗੇ। ਬਟ ਅਸੀਂ ਮਿਡਲ ਦੇ ਵਿੱਚ ਕੋਸ਼ਿਸ਼ ਕਰਾਂਗੇ, ਜੇ ਸਾਨੂੰ ਕਿਤੇ ਕਾਰਵੈਨ ਵਾਲਾ ਕਿਤੇ ਸਟਾਪ ਮਿਲ ਗਿਆ ਨਾ, ਆਪਾਂ ਉੱਥੇ ਸਟਾਪ ਮਾਰਾਂਗੇ ਕਿਉਂਕਿ ਲੌਂਗ ਜ਼ਿਆਦਾ ਹੋ ਜਾਣਾ ਹੈ। ਸੋ ਕੱਲ੍ਹ ਨੂੰ ਆਪਾਂ ਸਵੇਰ ਨੂੰ ਫਿਰ ਉੱਥੋਂ ਉੱਠ ਕੇ ਤੇ ਆਪਾਂ ਫਿਰ ਨੈਲਸਨ ਵੱਲ ਤਿਆਰੀ ਕਰਾਂਗੇ ਗਾਹਾਂ ਜਾਣ ਦੀ। ਅਰਾਊਂਡ ਇੱਥੋਂ 350 ਕੇ ਪੌਣੇ 400 ਕਿਲੋਮੀਟਰ ਪੈ ਜਾਂਦਾ ਏਰੀਆ। ਤੇ ਅੱਧੀ ਕੁ ਨਵੇੜਾਂਗੇ, ਥੋੜ੍ਹੇ ਜਿਹੇ ਹਿਸਾਬ ਜਿਹਾ ਨਾ ਜਾਵਾਂਗੇ, ਜ਼ਿਆਦਾ ਰਸ਼ ਨਹੀਂ ਕਰਨਾ ਹੈਗਾ, ਸਮੂਥ ਜਾਵਾਂਗੇ। ਤੇ ਗੱਡੀਆਂ ਸਾਡੀਆਂ ਹੋ ਗਈਆਂ ਇੱਥੇ ਤਿਆਰ। ਕ੍ਰਾਈਸਟਚਰਚ ਦਾ ਅਲਵਿਦਾ ਕਹਿਣ ਦਾ ਵੇਲਾ ਆ ਗਿਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਚਲੋ ਭਾਜੀ।